ਸੋ ਅੱਜ ਅਸੀਂ ਗੱਲ ਕਰਦੇ ਹਾਂ ਸਾਡੀ ਪੰਜਾਬੀ ਇੰਡਸਟਰੀ ਦੇ ਉਸ ਘੈਂਟ ਜਿਹੇ ਸਿੰਗਰ ਦੀ ਜੋ ਸਾਡੇ ਸਾਰਿਆਂ ਦੇ ਦਿਲਾਂ ਦੇ ਰਾਜੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ ਜਸ ਬਾਜਵਾ ਦੀ। ਸੋ ਜਿਵੇਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਜਸ ਬਾਜਵਾ ਆਪਣੇ ਆਉਣ ਵਾਲੇ ਨਵੇਂ ਗਾਣੇ ਜਿਸ ਦਾ ਟਾਈਟਲ ਹੈ ਖਰੇ ਖਰੇ ਬੰਦੇ ਦੇ ਨਾਲ ਸਾਰਿਆਂ ਨੂੰ ਇੰਟਰਟੇਨ ਕਰਨ ਦੇ ਲਈ ਪੂਰੇ ਤਿਆਰ ਹਨ। ਸੋ ਅੱਜ ਹੁਣ ਮੈਂ ਜਸ ਬਾਜਵਾ ਦੇ ਨਾਲ ਜੁੜੀ ਹੋਈ ਨਵੀਂ ਅਪਡੇਟ ਇਹ ਲੈ ਕੇ ਆਇਆ ਕਿ ਉਹਨਾਂ ਦੇ ਇਸ ਗਾਣੇ ਦਾ ਟਾਈਟਲ ਹੁਣ ਚੇਂਜ ਹੋ ਕੇ ਖਰੇ ਖਰੇ ਜੱਟ ਹੋ ਚੁੱਕਿਆ ਹੈ। ਜੀ ਹਾਂ, ਇਸ ਗੱਲ ਦੀ ਇਨਫੋਰਮੇਸ਼ਨ ਮੈਨੂੰ ਉਹਨਾਂ ਦੇ ਆਫਿਸ਼ੀਅਲ ਇੰਸਟਾਕਾਊਂਟ ਦੀ ਇੱਕ ਪੋਸਟ ਤੋਂ ਮਿਲੀ ਜਿੱਥੇ ਉਹਨਾਂ ਨੇ ਆਪਣੇ ਇਸ ਆਉਣ ਵਾਲੇ ਨਵੇਂ ਗਾਣੇ ਦਾ ਇੱਕ ਪੋਸਟਰ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤਾ ਹੈ। ਸੋ ਤੁਸੀਂ ਵੀ ਚੈੱਕ ਕਰੋ ਉਹਨਾਂ ਦਾ ਇਹ ਪੋਸਟਰ। ਸੋ ਜੇ ਮੈਂ ਗੱਲ ਕਰਾਂ ਹੁਣ ਇਸ ਸੌਂਗ ਦੀਆਂ ਡਿਟੇਲਸ ਦੀ, ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਸੌਂਗ ਦੇ ਵਿੱਚ ਸਾਨੂੰ ਜਸ ਬਾਜਵਾ ਦੇ ਨਾਲ ਗੁਰ ਸਿੱਧੂ ਦੀ ਵੀ ਆਵਾਜ਼ ਸੁਣਨ ਨੂੰ ਮਿਲੇਗੀ ਅਤੇ ਗੁਰ ਸਿੱਧੂ ਨੇ ਇਸ ਸੌਂਗ ਨੂੰ ਮਿਊਜ਼ਿਕ ਵੀ ਦਿੱਤਾ ਹੈ ਅਤੇ ਇਸ ਸੌਂਗ ਦੇ ਲਿਰਿਕਸ ਲਿਖੇ ਨੇ ਕਪਤਾਨ ਨੇ ਅਤੇ ਇਸ ਸੌਂਗ ਨੂੰ ਪ੍ਰੈਜੈਂਟ ਕਰ ਰਹੇ ਨੇ ਦੇਸੀ ਜੰਕਸ਼ਨ ਅਤੇ ਇਸ ਸੌਂਗ ਦੀ ਆਡੀਓ ਸਾਨੂੰ ਬੜੀ ਜਲਦੀ ਸੁਣਨ ਨੂੰ ਮਿਲੇਗੀ। ਸੋ ਜੇ ਮੈਂ ਗੱਲ ਕਰਾਂ ਜਸ ਬਾਜਵਾ ਦੀ, ਤਾਂ ਉਹਨਾਂ ਦੀ ਡੈਬਿਊ ਐਲਬਮ ਜਿਸ ਦਾ ਨਾਮ ਸੀ ਚੱਕਵੀ ਮੰਡੀਰ ਦੇ ਸਾਰੇ ਹੀ ਗਾਣੇ ਸਰੋਤਿਆਂ ਨੂੰ ਬਹੁਤ ਪਸੰਦ ਆਏ ਸੀ ਅਤੇ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਜਸ ਬਾਜਵਾ ਦੇ ਕੁਝ ਸੁਪਰਹਿਟ ਸੌਂਗਸ ਦੀ, ਤਾਂ ਇਹਨਾਂ ਵਿੱਚ ਨਾਮ ਆਉਂਦਾ ਹੈ ਜਿਵੇਂ ਕਿ ਚੱਕਵੀ ਮੰਡੀਰ, ਨੋਜ਼ ਪਿਨ, 21 ਨੰਬਰ, 12 ਵੀਜ਼ੇ, ਦਿਲ ਦੇ ਰਾਜੇ ਅਤੇ ਕਈ ਹੋਰ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਜਸ ਬਾਜਵਾ ਦੀ ਐਕਟਿੰਗ ਦੀ, ਤਾਂ ਉਹਨਾਂ ਨੇ ਹਾਲ ਹੀ ਦੇ ਵਿੱਚ ਆਈ ਆਪਣੀ ਮੂਵੀ ਦੂਰਬੀਨ ਦੇ ਨਾਲ ਵੀ ਸਾਨੂੰ ਸਾਰਿਆਂ ਨੂੰ ਖੂਬ ਇੰਟਰਟੇਨ ਕੀਤਾ ਸੀ। ਸੋ ਹੁਣ ਮੈਨੂੰ ਤਾਂ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਜਸ ਬਾਜਵਾ ਨੇ ਅੱਜ ਤੱਕ ਆਪਣੇ ਹਰ ਇੱਕ ਪ੍ਰੋਜੈਕਟ ਦੇ ਨਾਲ ਆਪਣੇ ਫੈਨਸ ਨੂੰ ਖੁਸ਼ ਕੀਤਾ ਹੈ, ਉਹ ਆਪਣੇ ਇਸ ਆਉਣ ਵਾਲੇ ਨਵੇਂ ਗਾਣੇ ਦੇ ਨਾਲ ਵੀ ਆਪਣੇ ਫੈਨਸ ਦੀਆਂ ਉਮੀਦਾਂ ਉੱਪਰ ਖਰੇ ਉਤਰਨਗੇ। ਅਤੇ ਨਾਲ ਹੀ ਮੈਂ ਤਾਂ ਬੜਾ ਐਕਸਾਈਟਡ ਵੀ ਇਸ ਗਾਣੇ ਨੂੰ ਸੁਣਨ ਦੇ ਲਈ। ਬਾਕੀ ਤੁਸੀਂ ਕਿੰਨੇ ਐਕਸਾਈਟਡ ਹੋ ਮੈਨੂੰ ਨੀਚੇ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਨਾਲ ਹੀ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਹਾਡਾ ਸਭ ਤੋਂ ਫੇਵਰੇਟ ਗਾਣਾ ਜਸ ਬਾਜਵਾ ਦਾ ਕਿਹੜਾ ਹੈ ਅਤੇ ਇਸ ਤਰ੍ਹਾਂ ਦੀਆਂ ਹੋਰ ਅਪਡੇਟਸ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ gabru.com। ਬਹੁਤ ਇੰਪੋਰਟੈਂਟ ਸੂਚਨਾ, ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ ਪੰਜਾਬ ਦਾ ਪਹਿਲਾ ਪਾਕਟ ਟੀਵੀ ਤੇ ਗੱਬਰੂ ਲਾਈਵ ਟੀਵੀ ਦੇਖਣ ਵਾਸਤੇ ਇਹ ਹੈ ਗੱਬਰੂ ਦੀ ਮੋਬਾਈਲ ਐਪ। ਹੁਣੇ ਇੰਸਟਾਲ ਕਰੋ ਗੱਬਰੂ ਐਪ, ਕਰ ਲੋ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ ਮਰਜ਼ੀ।